अस्सलाम वालेकुम जी, वेलकम बैक टू आवर चैनल। किदा हाल चाल जी आयां नूं आखदे आ तुहानूं। ते अज असीं जिहड़ा वीडियो फस्ट टाइम इंडियन पंजाबी कंटेंट दे उत्ते असीं जिहड़ा है रिएक्शन देण चले आ। ते पहले सब तो पहले ते इंट्रोड्यूस करवा दईए, मैं हां सजाद और मैं हां इकरा। ते असीं जी इस फस्ट टाइम इंडियन पंजाबी, असीं वी पंजाबी आ, जट फैमिली नाल तलक रखदे आ पाकिस्तान चों। ते असीं सोचिया कि क्यों ना इंडिया दा जिहड़ा पंजाब है, इंडिया दी जिहड़ी पंजाबी कल्चर है, उधर साडे सिख भरा जिहड़े ने उहनां दा जिहड़ा मतलब बड़ियां बड़ियां वधिया चीज़ां ने उहनां दे उत्ते रिएक्शन दित्ता जावे, ते उहनां नूं वेख्या जावे। ते उम्मीद करने आ तुहाडे कोलों बड़ा प्यार वी मिलेगा। ते ज़रा सानूं इह दस्सिओ कि पंजाबी विच ठीक रहेगा जां उर्दू पंजाबी मिक्स मिक्स ही कर लांगे, ओ चंगा हो जाएगा अपने लिए ते उहनां लई वी। हाँ जी बिल्कुल। ते जी अज असीं जिहड़ा पहला वीडियो वेखण जा रहे हैं वह है जी बिनू ढिल्लों, जिहड़े कि बड़े फनी करैक्टर ने, कॉमेडियन ने, इंडियन पंजाबी मूवियां दे विच उहनां दा बड़ा अहम रोल, उहनां दीआं मूवियां कमाल दीआं हुंदीआं ने। ते उहदे उत्ते रिएक्शन दांगे ते वेखने आ जी उहनां दे कुझ फनी सीन। देखिए तैयार है? हाँ जी बिल्कुल। पूरी जद मेकअप कर रहे हैं, सुरखी पाउडर सुरखी थोड़ी जी और तेज लाया। तो चलो जी वेखने आ अज दा वीडियो, ते नाल रहे हो साडे, यकीनन तुहानू मजा आएगा। वीडियो आखिर तक वेखियो ते यार सपोर्ट लाजमी करियो भरावां नूं, ठीक है? सॉरी भरावां नूं ते भैणां नूं सारे जिहड़े ने, मैं भरावां नूं कहता ना, मैं दोवें भरा नूं समझ गया कुड़ी जे। चलो करने आ शुरू यार। आओ चलिए फिर, आओ जाओ जीरकपुर राजपुरा पटियाला। ऐ देखो वेख बरातां चलियां ने गियां, रामपुरा बठिंडा नौसब नौसब, आओ भी आओ, चलो चलो चलो, बाकी जिथे तुसीं कहोगे उत्थे छड्ड दांगे। I missed you. You remember me, right? Oye! Oye, basta roga! Hey! Osun movie ta nahi lagda pe. Nahi, lada lada mujhe lagti hai. अपने फोन ते फेसबुक देखदे हो, आलिया भट्ट जां सनी लियोन दी लुक देखदे हो, निगाह पार जांदी है। रहना जरूर होना, निगाह साफ होनी, अखां च नूर होना। शीशी दा रेट आई 10 रुपए 10 रुपए 10 रुपए। बैठो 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 भाई, ओ बीबी देख के उरा परा हो जा, जे किते गोडा मोडा बच गया फिर कहेंगी कनेक्टर लुच्चा है। ना मार के दिखा तू गोडा, मार मार। ओ शाबाश जी, आ जज होवे फिर दस पंजाब दी कुड़ियां नु केड़ा शेर जू चल लैला सीट, आके करदा टिकट मैं। ओ तोड़ ला हुण गाहे दे टायरां नु मेहंदी लगी है। चलो भी चलो, टिकटां दसो, बड़ा बड़ा टिकटां बोलो, टिकटां वाले टिकटां वाले। हां भाई, चुलकां दी टिकट किन्ने दी है? ਤੂੰ ਦੱਸ ਕਿੰਨੇ ਦੀ? ਮੈਂ ਤਾਂ ਪਹਿਲੀ ਵਾਰੀ ਆਇਆ। ਕਿਆ ਕਨੈਕਟਰ ਤੂੰ ਆ ਕੇ ਮੈਂ ਉਹ ਕਨੈਕਟਰ ਨਾ ਕਹੀ, ਮੈਂ ਚੱਕ ਕੇ ਬਾਅਦ ਚੋਂ ਤੁਹਾਨੂੰ ਕਮਾਲ ਦੀ ਕਮੇਡੀ ਹੁੰਦੀ ਹੈ। ਜੁਲਕਾਂ ਦੀ ਕਿੰਨੇ ਦੀ ਆ? 10 ਰੁਪਏ ਲੈ ਲਾ। ਚੱਲ 10 ਰੁਪਏ ਕੱਢ, ਲੈ ਫੜ। ਰਾਮਪੁਰਾ ਬਰਨਾਲਾ ਧਨੌਲਾ ਸੰਗਰੂਰ ਭਵਾਨੀਗੜ੍ਹ ਪਟਿਆਲਾ ਰਾਜਪੁਰਾ ਜੀਰਕਪੁਰ ਚੰਡੀਗੜ੍ਹ ਨੌਨ ਸਟਾਪ ਚਲੋ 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 ਬਾਈ। ਉਹ ਤੂੰ ਵੀ ਤੁਹਾਡੇ ਗਣਾ ਤੇ ਆ ਹਜੇ, ਕਹਿੰਦਾ ਨੌਨ ਸਟਾਪ। ਉਹ ਕੰਨਾ ਚੋਂ ਮੈਂ ਕੜਾ, ਮੈਂ ਨੌਨ ਸਟਾਪ ਨਹੀਂ, ਨੌਨ ਸਟਾਪ ਕਿਹਾ। ਨੌਨ ਸਟਾਪ, ਨੌਨ ਸਟਾਪ ਪਕੜੇ ਲਈ ਸੀ ਜੀ। ਐਸੀ ਬੜਾ ਕਮਾਲ ਦਾ ਸੀ, ਕਿਰਾਏ ਦਾ ਹੁੰਦਾ ਲੈ ਉਹਨਾਂ ਕੋਲੋਂ। ਏ ਊਟਣੀ ਸਮੂਹ ਵਾਲੇ, ਯੋ ਇਸਾਰੇ ਕਿਸ ਨੂੰ ਕਰੇ ਤੂੰ? ਮੈਂ ਤੁਹਾਨੂੰ ਕਦੋਂ ਕਰਿਆ ਇਸ਼ਾਰੇ? ਮੈਂ ਬਾਵਲੀ ਸੂ ਕਿ ਮਾਰੀਆਂ ਅੱਖਾਂ ਫੁੱਟ ਗਈ, ਜੋ ਸਿੱਸਾ ਪਿੱਛੇ ਲੇਡੀਜ਼ ਨੇ ਇਸ਼ਾਰੇ ਕਰਨ ਖਾਤਰ ਲਗਾ ਰੱਖਿਆ ਹੈ ਕਿ ਉਹ? ਮੈਂ ਤਾਂ ਕਦੇ ਪਾਸ ਦੇਣ ਲੱਗੇ ਨੇ ਇਸ਼ਾਰਾ ਨਹੀਂ ਕੀਤਾ ਕਿਸੇ ਨੂੰ, ਚਾਹੇ ਕੋਈ ਜਿੰਨੇ ਮਰਜ਼ੀ ਹਰਨ ਮਾਰੀ ਜਾਵੇ। ਤੋੜ ਲੈ ਹੁਣ, ਚਾਹੇ ਕਈ ਮੂਵੀਆਂ ਦੇ ਸੀਨ ਜਿਹੜੇ ਨਾ ਇਕੱਠੇ ਕਰਕੇ ਬਣਾਇਆ ਕਲਿੱਪ ਇੱਕ, ਉਹ ਬੜੀ ਵਧੀਆ ਮੂਵੀ ਸੀ ਵੇਖ ਬਰਾਤਾਂ ਚੱਲੀ ਆ। ਮਤਲਬ ਉਹ ਕੁੱਤੇ ਨਾਲ ਵਿਆਹ ਕਰ, ਉਹਨਾਂ ਦੀ ਕਿਹੜੀ ਸਟੇਟ ਨਾਲ? ਪੰਜਾਬ ਦੇ ਨਾਲ, ਹਰਿਆਣਾ। ਠੀਕ ਤੋ ਕਿ ਨਹੀਂ ਨਹੀਂ ਇਹ ਜੀ ਕੋਈ ਗੱਲ ਨੀ ਹੈਗੀ ਜੀ, ਉਹ ਤਾਂ ਇਸ਼ਾਰੇ ਕਰੀ ਜਾਂਦਾ ਹੈ।
ਉਹ ਕੰਡਕਟਰ ਹੈ ਇਹਨੂੰ ਟਿਕਟਾਂ ਕੱਟਣ ਵਾਸਤੇ ਇਸ਼ਾਰੇ ਕਰ ਰਿਹਾ ਮੈਂ ਕੰਡਕਟਰ ਉਹ ਬੇਬੇ ਕਹਿੰਦੇ ਸੀ ਪਰੀਆਂ ਸਮਾਨ ਚ ਰਹਿੰਦੀਆਂ ਨੇ ਪਤੰਦਰੋਂ ਤੁਸੀਂ ਵਾਸੀ ਚੱਕੀ ਫਿਰਦੇ ਹੋ ਹਾਏ ਉਹ ਬੜਾ ਪ੍ਰਿੰਡਾ ਦੇ ਕੱਕਰ ਨੂੰ ਆਤਾ ਬਹੁਤ ਭੀੜ ਆ ਜੀ ਬਸ ਮੈਂ ਖੇਤੀ ਬਹਿ ਜਾਂਦਾ ਓ ਹੈਲੋ ਆ ਕਾਲ ਰੌਣ ਨੂੰ 216 ਕਿਲੋਮੀਟਰ ਪੈਣੇ ਟਿਕਟ ਬੋਲੋ ਛੇਤੀ ਗਾਹਲੇ ਅੱਡੇ ਤੋਂ ਪਹਿਲਾਂ ਮਸਾਲਾ ਰਗੜਨਾ ਹੁੰਦਾ ਮੈਂ ਓ ਟਿਕਟਾਂ ਕੱਟ ਕੱਟਦਾ 1 ਮਿੰਟ ਖੜ ਜਾ ਅੱਛਾ ਕਮੇਡੀ ਨੂੰ ਮਿਕਸ ਅਪ ਜਈ ਕਰਦਾ ਦੋਵਾਂ ਫਿਲਮਾਂ ਦੋ ਤਿੰਨ ਦੁਨੀਆਂ ਦੇ ਵਿੱਚ ਕੱਟਦਾ ਚਲਾਈ ਚੱਲ ਤੂੰ ਟਿਕਟਾਂ ਬੋਲੋ ਵੀ ਟਿਕਟਾਂ चंडीगढ़ जाके ले ली ना मैं तो भूल जूंगी ना मैं तो भूल जू मैं तो आप भूल जूंगा हुण दसो फिर की करिए आ ले दो देरे चंडीगढ़ दियां पलका ते बिठावा बीबा तैनू जा फिर सीट ते बैठ जानी चलो उठो पलका ते बिठावा बीबा तैनू या फिर सीट ते बैठ कमाल करी जाना है चवानी चवानी दा हिसाब करीदा आ फड़ 60 रुपए ओए टिकट ਉਹ ਜਿਹਨੇ ਪੈਸੇ ਦਿੱਤੇ ਉਹ ਤਾਂ ਬੋਲਦਾ ਨਹੀਂ ਤੂੰ ਟਿਕਟ ਤੇ ਚੜ ਕੇ ਜਾਣਾ ਹੈ ਗੱਲਾਂ ਕਰਦੀ ਆ ਅੱਧਾ ਬਣ ਕੇ ਮੇਰੀ ਟਿਕਟ ਦੇ ਨਹੀਂ ਤਾਂ ਜੁੱਤੀ ਲਾ ਲੂੰ ਤੁਹਾਡਾ ਮੁੰਡਾ ਗਾਂਧੀ ਜੀ ਨਾਲ ਰਿਹਾ ਹੁਣੇ ਦੱਸਾਂ ਕਿ ਠਹਿਰ ਕੇ ਤੁਹਾਡਾ ਸਕੂਲ ਇੰਗਲਿਸ਼ ਮੀਡੀਅਮ ਹੈ ਉਹ ਤੂੰ ਜਵਾਕ ਪੜਾਉਣੇ ਉੱਥੇ ਲੱਗਦਾ ਇੰਗਲਿਸ਼ ਮੀਡੀਅਮ ਦਾ ਚੱਲ ਇਹਨਾਂ ਦੀ ਟਿਕਟ ਤਾਂ ਤੂੰ ਕੱਟਣੀ ਨਹੀਂ ਬਾਕੀ ਦੀ ਤਾਂ ਕੱਟ ਦੇ ਮਾਰੀ ਜਾਂਦਾ ਬੈਠਾ ਗੱਲਾਂ ਚਲੋ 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 ਜੁਲਕਾ ਵਾਲੇ ਚਲੋ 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 ਕਿਉਂ ਦੇਤੀ ਨਾ ਚਕਾਵੀ ਜਾ ਸਿਆਣਾ ਤੂੰ ਮੁੰਡਾ ਸੀ ਐਵੇਂ ਜੀ ਮਲਾ ਕਮਾਲ ਉਹ ਟਿਕਟ ਤੋਂ ਬਗੈਰ ਨਾ ਹੋਵੇ ਬਈ ਕੋਈ ਉਹ ਬਾਹ ਅੰਦਰ ਕਰਨਾ ਫਿਰ ਲੱਕੜ ਦੀ ਲਵਾਉਂਦਾ ਫਿਰੇਗਾ ਅਠਿਆ ਨਹੀਂ ਦੇਖੋ ਕਿਲੀ ਭਈਆ ਬਾਹ ਅੰਦਰ ਕਰਨ ਲੱਗਦਾ ਇਹ ਤੇ ਲੱਕੜ ਦੀ ਲਵਾਉਂਦਾ ਫਿਰੇਗਾ ਕੋਈ ਚੀਜ਼ ਲੱਗੇ ਕਿ ਬਾਹਰ ਮੰਗ ਰਿਹਾ ਸਿੱਧੇ ਲੈ ਲਈ ਕੀ ਸਿੱਧੇ ਲੈ ਲੈ ਓਏ ਅੱਗੇ ਹਰਿਆਣਾ ਹੈ ਫਿਰ ਕੀ ਹੋ ਗਿਆ ਨਿਕਲਿਆ ਤਾਂ ਪੰਜਾਬ ਚੋਂ ਹੀ ਹੈ ਪੰਜਾਬ ਚੋਂ ਤਾਂ ਪਾਕਿਸਤਾਨ ਵੀ ਨਿਕਲਿਆ ਕਿਤੇ ਉਧਰ ਨੂੰ ਨਪਾ ਦੀ ਕਿਸੇ ਦਿਨ ਕੀ ਹੋ ਗਿਆ ਉਹ ਤੂੰ ਨਾ ਟਲਿਆ ਕਰਤੀ ਨਾ ਬਠਿੰਡੇ ਵਾਲੀ ਤਾਂ ਬਠਿੰਡੇ ਬਠਿੰਡੇ ਕੋਈ ਨਹੀਂ ਓਏ ਮਾਝੇ ਦਾ ਸਾਊ ਪੁੱਤਾਂ ਮੈਂ ਆਹੋ ਮਾਝੇ ਦੇ ਸਾਊ ਪੁੱਤ ਨੇ ਬਿਠਾਤੀ ਨਾ ਖੂੰਜੇ ਲਾ ਕੇ ਖਤਮ ਹੋ ਗਈ तो गाइस वीडियो क्या आज मुख खत्म हो गया आज का वीडियो ते बिनो ढिल्लों दी गल करांगे बिनो ढिल्लों जेडे ने उना दी कॉमेडी जेडी है वो लाजवाब है बहुत लाजवाब वाकई और पाकिस्तान में गाइस अगर देखिए ते पंजाबी मूवीयां पहले हुंदा सी बॉलीवुड मतलब हिंदी मूवीयां दा राज हिंदी सिनेमा च मतलब पाकिस्तान च देखियां जांदियां हन ਹੁਣ ਅਗਰ ਅਸੀਂ ਵੇਖੀਏ ਤੇ ਪਾਕਿਸਤਾਨ ਦੇ ਵਿੱਚ ਪੰਜਾਬੀ ਮੂਵੀਆਂ ਜਿਹੜੀਆਂ ਨੇ ਪੰਜਾਬ ਇੰਡੀਆ ਦੇ ਪੰਜਾਬ ਤੋਂ ਜਿਹੜੀਆਂ ਮੂਵੀਆਂ ਆਉਂਦੀਆਂ ਨੇ ਉਹ ਬਹੁਤ ਜ਼ਿਆਦਾ ਇਨ ਨੇ ਮਤਲਬ ਉਹਨਾਂ ਨੂੰ ਬਹੁਤ ਜ਼ਿਆਦਾ ਵੇਖਿਆ ਜਾਂਦਾ ਲਾਈਕ ਕੀਤਾ ਜਾਂਦਾ ਲੋਕੀ ਪਸੰਦ ਕਰਦੇ ਨੇ ਪਾਕਿਸਤਾਨ 'ਚ ਅਤੇ ਉਹਦਾ ਜਿਹੜਾ ਕਾਰਨ ਰੀਜ਼ਨ ਹੈ ਉਹ ਇਹੀ ਹੈ ਕਿ ਫੈਮਿਲੀ ਮੂਵੀਆਂ ਹੁੰਦੀਆਂ ਨੇ ਮਤਲਬ ਪੰਜਾਬੀ ਮੂਵੀਆਂ ਨੂੰ ਬੰਦਾ ਫੈਮਿਲੀ 'ਚ ਬੈਠ ਕੇ ਵੇਖ ਸਕਦਾ ਹੈ ਇੰਟਰਟੇਨਮੈਂਟ ਸਾਰਾ ਕੁਛ ਉਹਦੇ ਅੰਦਰ ਫਨੀ ਫੈਮਿਲੀ ਜਿਸ ਤਰ੍ਹਾਂ ਅੰਗਰੇਜ਼ ਮੂਵੀ ਸੀ ਅਗਰ ਆਪਾਂ ਵੇਖੀ ਅੰਗਰੇਜ਼ ਹੋ ਗਈ ਤੇ ਉਸ ਤੋਂ ਇਲਾਵਾ ਵੀ ਕਾਫੀ ਬੜੀਆਂ ਬਿਹਤਰੀਨ ਮੂਵੀਆਂ ਜਿਹੜੀਆਂ ਨੇ ਬਣੀਆਂ ਨੇ ਇੰਡੀਅਨ ਪੰਜਾਬੀ ਜਿਹੜੀ ਇੱਕ ਫਿਲਮ ਦੀ ਇੰਡਸਟਰੀ ਹੈ ਉਹਨਾਂ ਨੇ ਬੜੀਆਂ ਹੀ ਅੱਛੀਆਂ ਜਿਹੜੀਆਂ ਮੂਵੀਆਂ ਨੇ ਉਹ ਬਣਾਈਆਂ ਨੇ ਜਿਹੜੀਆਂ ਪਾਕਿਸਤਾਨ ਵਿੱਚ ਬਹੁਤ ਜ਼ਿਆਦਾ ਪਸੰਦ ਕੀਤੀਆਂ ਗਈਆਂ ਨੇ ਤੇ ਉਹਦੇ ਵਿੱਚ ਬਿਨੂ ਢਿੱਲੋਂ ਸਪੈਸ਼ਲੀ ਅਗਰ ਅਸੀਂ ਗੱਲ ਕਰੀਏ ਤਾਂ ਲਾਜਵਾਬ ਇੱਕ ਲਾਜਵਾਬ ਪਰਫਾਰਮੈਂਸ ਉਹਨਾਂ ਦੀ ਅੱਜ ਦੀ ਤੇ ਇਹਦੇ ਵਿੱਚ ਉਹਨਾਂ ਨੇ ਦੋ ਤਿੰਨ ਮੂਵੀਆਂ ਨੂੰ ਜੋੜਿਆ ਸੀ ਜਿਹਦੇ ਵਿੱਚ ਬੱਸ ਵਾਲੇ ਸੀਨ ਨੂੰ ਟਿਕਟ ਦੇ ਨਾਲ ਉਹ ਮੈਚ ਕੀਤਾ ਗਿਆ ਵੇਖ ਪਰ ਆਪਾਂ ਚੱਲੀਆਂ ਦੂਸਰੀ ਮੂਵੀ ਦਾ ਨਾਂ ਜਿਹੜਾ ਮੇਰੇ ਜ਼ਿਹਨ 'ਚ ਨਹੀਂ ਹੈ ਕਿ ਉਹ ਕਿਹੜੀ ਸੀ ਲੇਕਿਨ ਉਹ ਵੀ ਵੇਖੀ ਹੋਈ ਹੈ ਮਤਲਬ ਇਹ ਕਿ ਪੰਜਾਬੀ ਮੂਵੀਆਂ ਜਿਹੜੀਆਂ ਨੇ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਇਸ ਟਾਈਮ ਜਿਹੜਾ ਬਿਲਕੁਲ ਇਨ ਨੇ ਤੇ ਸਿਰਫ ਕਿ ਬੇਹਯਾਈ ਕੋ ਨਹੀਂ ਇਹਨਾਂ ਦੇ ਵਿੱਚ ਤਾਂ ਲੋਕੀ ਉਹਨਾਂ ਨੂੰ ਵੇਖਦੇ ਆ ਪਹਿਲੇ ਹਿੰਦੀ ਮੂਵੀਆਂ ਜਿਵੇਂ ਹੁੰਦੀਆਂ ਸਨ ਉਹ ਅੱਛੀਆਂ ਹੁੰਦੀਆਂ ਸਨ ਉਹ ਮਤਲਬ ਫੈਮਿਲੀ ਚ ਬੈ ਕੇ ਵੇਖੀਆਂ ਜਾਂਦੀਆਂ ਸਨ 90s ਦੀਆਂ ਜਦੋਂ ਆਪਾਂ ਗੱਲ ਕਰੀਏ ਦੇਖਣ ਵਾਲਾ ਕੋਈ ਹਾਲ ਨਹੀਂ ਹੁਣ ਤੇ ਉਹ ਮਤਲਬ ਬੰਦਾ ਫੈਮਿਲੀ ਚ ਬੈ ਕੇ ਸੋਚ ਵੀ ਨਹੀਂ ਸਕਦਾ ਕਿ ਹਿੰਦੀ ਮੂਵੀ ਜਾਂ
ਵੇਖੀ ਜਾਏ ਤੇ ਪੰਜਾਬੀ ਮੂਵੀਆਂ ਜਿਹੜੀਆਂ ਨੇ ਉਹ ਆਪਣੇ ਜਿਹੜਾ ਸਟੈਂਡਰਡ ਹੈ ਉਹਨੂੰ ਬਰਕਰਾਰ ਰੱਖਿਆ ਹੋਇਆ ਕਿ ਬੰਦਾ ਫੈਮਿਲੀ ਦੇ ਵਿੱਚ ਬੈਠ ਕੇ ਉਹਨਾਂ ਨੂੰ ਖਾਸ ਤੌਰ ਤੇ ਜਿਹੜੀ ਆ ਮੂਵੀ ਦੇ ਵਿੱਚ ਉਹਨਾਂ ਦੀ ਬੇਬੇ ਹੁੰਦੀ ਹੈ ਜਿਹੜੀ ਅੰਮਾ ਹੁੰਦੀ ਹੈ ਸਪੈਸ਼ਲੀ ਉਹ ਟੌਪ ਆਫ ਦੀ ਲਿਸਟ ਉਹ ਉਹਨਾਂ ਦਾ ਨਾਮ ਪਤਾ ਨਹੀਂ ਹੁਣ ਕੀ ਹੈ ਲੇਕਿਨ ਉਹਨਾਂ ਦਾ ਜਿਵੇਂ ਕਿ ਕਾਫੀ ਮੂਵੀਆਂ ਦੇ ਵਿੱਚ ਮੋਸਟਲੀ ਉਹ ਹੀ ਕਿਰਦਾਰ ਪਲੇ ਕਰਦੀਆਂ ਮਤਲਬ ਬਹੁਤ ਅੱਛੀ ਐਕਟਿੰਗ ਹੈ ਉਹਨਾਂ ਦੀ ਐਕਟਿੰਗ ਬੜੀ ਕਮਾਲ ਦੀ ਹੈ ਜਸਵਿੰਦਰ ਭੱਲਾ ਹੋ ਗਿਆ ਗੁਰਪ੍ਰੀਤ ਘੁੱਗੀ ਹੋ ਗਿਆ ਸਾਰੇ ਮਤਲਬ ਕਮਾਲ ਦੇ ਕਰੈਕਟਰ ਨੇ ਜਿਹੜੇ ਕਿ ਪੰਜਾਬੀ ਮੂਵੀਆਂ ਦੀ ਸ਼ਾਨ ਆਨ ਬਣੇ ਹੋਏ ਨੇ ਤੇ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਉਹਨਾਂ ਹੀ ਪਸੰਦ ਕੀਤਾ ਜਾਣ ਡਿਆ ਤੇ ਗਾਇਸ ਕਿੱਦਾਂ ਦਾ ਲੱਗਿਆ ਅੱਜ ਦਾ ਵੀਡੀਓ ਕਮੈਂਟ ਕਰਿਓ ਤੇ ਸਾਨੂੰ ਪੰਜਾਬੀ ਬਾਰੇ ਪਾਕਿਸਤਾਨ ਦੇ ਵਿੱਚੋਂ ਮੇਰਾ ਨਹੀਂ ਖਿਆਲ ਕਿ ਕੋਈ ਵੀ ਪੰਜਾਬੀ ਰਿਐਕਸ਼ਨ ਚੈਨਲ ਹੋਵੇ ਜਿਹੜਾ ਪੰਜਾਬੀ ਦੇ ਵਿੱਚ ਕਰਦਾ ਹੋਵੇ ਤੇ ਅਸੀਂ ਸੋਚਿਆ ਕਿ ਅਸੀਂ ਕਿਉਂ ਨਾ ਪਹਿਲੇ ਬਣ ਜਾਈਏ ਯਾਰ ਤੇ ਅਸੀਂ ਰਿਐਕਸ਼ਨ ਦਈਏ ਤੇ ਪੰਜਾਬ ਦੇ ਉੱਤੇ ਤੇ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਦੀ ਉਹ ਕਲਚਰ ਵੇਖੀਏ ਉੱਥੇ ਦਾ ਕਿਉਂਕਿ ਇੱਕ ਹੀ ਹੈ ਨਾ ਸਾਡੀ ਜ਼ਬਾਨ ਇੱਕ ਹੈ ਕਿ ਸਾਨੂੰ ਸਮਝ ਆਉਂਦੀ ਹੈ ਬੇਸਿਕਲੀ ਹਰ ਚੀਜ਼ ਉਹਨਾਂ ਦੀ ਸਮਝ ਆਉਂਦੀ ਹੈ ਇਹ ਚੀਜ਼ ਜਿਹੜੀ ਹੈ ਬੜੀ ਮਾਇਨੇ ਰੱਖਦੀ ਹੈ ਤੇ ਉਮੀਦ ਕਰਨੇ ਸਾਡੇ ਉਹਨਾਂ ਵਾਲੇ ਵੀਡੀਓ ਵੀ ਤੁਹਾਨੂੰ ਚੰਗੇ ਲੱਗਣਗੇ ਪਸੰਦ ਆਉਣਗੇ ਤੇ ਮਿਲਨੇ ਅਗਲੇ ਵੀਡੀਓ 'ਚ ਰੱਖੋ ਆਪਣਾ ਬਹੁਤ ਸਾਰਾ ਖਿਆਲ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਪਿਆਰ ਲੈਂਦੇ ਰਹੋ ਤੇ ਸਾਨੂੰ ਵੀਡੀਓ ਜਿਹੜੀਆਂ ਨੇ ਸੁਜੈਸਟ ਕਰਦੇ ਰਹਿਣਾ ਤਾਂ ਕਿ ਅਸੀਂ ਉਹਨਾਂ ਦੇ ਉੱਤੇ ਰਿਐਕਸ਼ਨ ਲੈ ਕੇ ਆ ਸਕੀਏ ਗੁੱਡ ਬਾਏ ਅੱਲਾਹ ਹਾਫਿਜ਼